ਦ ਵੇ ਫਾਰਵਰਡ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਇਹ ਜਨਰਲ ਇਲੈਕਸ਼ਨ ਦਾ ਸੀਜ਼ਨ ਹੈ ਔਰ ਜਿੱਥੇ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਹੋ ਰਹੀ ਹੈ ਉੱਥੇ ਹੋਰ ਵੀ ਬਹੁਤ ਸਾਰੀਆਂ ਇੰਪੋਰਟੈਂਟ ਡਾਊਨ ਬੈਲਟ ਇਲੈਕਸ਼ਨਸ ਇਸ ਸਾਲ ਹੋਣਗੀਆਂ। ਅਸੀਂ ਤੁਹਾਡੇ ਸਾਹਮਣੇ ਆਪਣੀ ਕਮਿਊਨਿਟੀ ਦੇ ਜਿਹੜੇ ਕੈਂਡੀਡੇਟਸ ਹਨ ਜੋ ਕਿ ਵੇਰੀਅਸ ਪੋਲੀਟੀਕਲ ਆਫਿਸਿਸ ਵਾਸਤੇ ਲੜ ਰਹੇ ਨੇ ਉਹਨਾਂ ਨੂੰ ਲੈ ਕੇ ਆਉਂਦੇ ਆ, ਤੁਹਾਡੇ ਰੂਬਰੂ ਕਰਾਉਂਦੇ ਆ। ਅੱਜ ਜਿਨ ਪੋਲੀਟੀਕਲ ਕੈਂਡੀਡੇਟ ਨੂੰ ਅਸੀਂ ਲੈ ਕੇ ਆਏ ਹਾਂ ਉਹ ਹਨ ਸਰਬਜੀਤ ਕੌਰ ਚੀਮਾ ਜੋ ਕਿ ਯੂਨੀਅਨ ਸਿਟੀ ਕੈਲੀਫੋਰਨੀਆ ਮੇਅਰ ਦੇ ਆਫਿਸ ਵਾਸਤੇ ਇਲੈਕਸ਼ਨ ਲੜ ਰਹੇ ਨੇ। ਸਰਬਜੀਤ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਧੰਨਵਾਦ ਜੀ ਹਰਜੋਤ ਸਿੰਘ। ਸਾਰੇ ਆਡੀਅנס ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਰਬਜੀਤ ਜੀ ਦੇ ਨਾਲ ਅੱਜ ਸਾਡੇ ਨਾਲ ਸ਼ਾਮਿਲ ਹਨ ਸ਼੍ਰੀ ਵਿਪਿਨ ਸਿੰਘ ਬਾਜਵਾ ਜੀ ਜੋ ਕਿ ਯੂਨੀਅਨ ਸਿਟੀ ਦੇ ਵਾਸਨੀਕ ਹਨ। ਇੱਕ ਸਿਟੀਜ਼ਨ ਦੇ ਤਹਿਤ ਇੱਥੇ ਅੱਜ ਸ਼ੋਅ ਵਿੱਚ ਸਾਡੇ ਨਾਲ ਹਾਜ਼ਰ ਹਨ। ਜਿਹੜੇ ਲੋਕਲ ਇਸ਼ੂਜ਼ ਹਨ ਉਹਨਾਂ ਦੇ ਬਾਰੇ ਗੱਲ ਕਰਾਂਗੇ। ਆਪਾਂ ਵੇਖਾਂਗੇ ਕੀ ਪਾਲਿਸੀਜ਼ ਹੈਗੀਆਂ, ਕੀ ਵਿਜ਼ਨ ਹੈਗਾ ਸਾਡੇ ਇਨ ਪੋਲੀਟੀਕਲ ਕੈਂਡੀਡੇਟ ਸਰਬਜੀਤ ਕੌਰ ਚੀਮਾ ਜੀ ਦਾ। ਸਰਬਜੀਤ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਡੇ ਨਾਲ ਗੱਲ ਕਰਨ ਦਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਆਪਣੇ ਵਿਊਅਰਸ ਨੂੰ ਦੱਸੀਏ ਕਿ ਸਰਬਜੀਤ ਜੀ ਕਾਫੀ ਚਿਰ ਤੋਂ US ਦੀ ਪੋਲੀਟਿਕਸ ਵਿੱਚ ਇਨਵੋਲਵਡ ਹਨ। ਜਿਹੜੀ ਪਹਿਲੀ ਇਲੈਕਸ਼ਨ ਵਿੱਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਉਹ ਸੀਗੀ 2006 ਦੀ ਐਜੂਕੇਸ਼ਨ ਡਿਸਟ੍ਰਿਕਟ ਬੋਰਡ ਦੀ ਇਲੈਕਸ਼ਨ ਲੜੀ ਸੀ। ਸਰਬਜੀਤ ਜੀ ਸਾਨੂੰ ਆਪਣੇ ਬੈਕਗਰਾਉਂਡ ਬਾਰੇ ਔਰ ਆਪਣੀ ਪੋਲੀਟੀਕਲ ਜਿਹੜੀ ਤੁਹਾਡੀ ਜਰਨੀ ਹੈ ਉਸ ਦੇ ਬਾਰੇ ਥੋੜਾ ਜਿਹਾ ਦੱਸੋ ਪਲੀਜ਼। ਹਾਂਜੀ ਹਰਜੋਤ ਸਿੰਘ ਜੀ, ਥੈਂਕ ਯੂ ਸੋ ਮਚ। ਸਭ ਤੋਂ ਪਹਿਲਾਂ ਫਿਰ ਅਗੇਨ ਮੈਂ ਕਹਿਣਾ ਚਾਹੁੰਦੀ ਹਾਂ ਵੀ ਮੈਨੂੰ ਇੱਥੇ ਤੁਸੀਂ ਆਪਣੇ ਚੈਨਲ ਤੇ ਸੱਦਿਆ ਵਾ, ਲੈ ਕੇ ਆਂਦਾ। ਮੈਂ ਇਹ ਸਮਝਦੀ ਹਾਂ ਵੀ ਆਪਣੀ ਕਮਿਊਨਿਟੀ ਨੂੰ ਇਸ ਤਰ੍ਹਾਂ ਦੀ ਪੋਲੀਟੀਕਲ ਸਾਈਡ ਤੇ ਅਮਰੀਕਾ ਦੇ ਵਿੱਚ ਖਾਸ ਕਰਕੇ ਜਿਹੜੀ ਪਾਲਿਸੀ ਲੈਵਲ ਦੀ ਡਿਸਕਸ਼ਨ ਜਾਂ ਇਨਫੋਰਮੇਸ਼ਨ ਹੋਣਾ ਬਹੁਤ ਜ਼ਰੂਰੀ ਹੈਗਾ। ਮੇਰੇ ਨਾਲ ਇਹ ਗੱਲ ਸੁਣ ਕੇ ਮੈਨੂੰ ਇਹ ਜ਼ਰੂਰ ਪਤਾ ਹੈਗਾ ਵੀ ਕਿੰਨੇ ਹੀ ਲੋਕ ਸੋਚਣਗੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਰਨ ਕਰਨ ਵਾਸਤੇ ਜਾਂ ਇਨਵੋਲਵ ਹੋਣ ਦੇ ਵਾਸਤੇ ਫਿਰ ਔਰ ਮਿਨੀਮਮ ਐਟਲੀਸਟ ਉਹ ਜ਼ਰੂਰ ਵੋਟ ਪਾਉਣ ਲਈ ਤਿਆਰ ਹੋਣਗੇ ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੀ ਕਮਿਊਨਿਟੀ ਦੇ ਸਟੇਕ ਵੀ ਬਹੁਤ ਜ਼ਿਆਦਾ ਹਾਈ ਨੇਗੇ। ਤੇ ਮੇਰੀ ਜਿਹੜੀ ਜਰਨੀ ਹੈਗੀ ਹੈ ਜੀ, ਮੈਂ ਪਹਿਲਾਂ ਤੋਂ ਕੋਈ ਮੇਰਾ ਪੋਲੀਟੀਕਲ ਪਾਸੇ ਕੋਈ ਐਕਸਪੀਰੀਅੰਸ ਨਹੀਂ ਸੀਗਾ। ਅਸੀਂ 1991 ਦੇ ਵਿੱਚ ਯੂਨਾਈਟਿਡ ਸਟੇਟਸ ਦੇ ਵਿੱਚ ਆਏ ਸੀ, ਮੈਂ ਤੇ ਮੇਰੇ ਹਸਬੈਂਡ, ਮੇਰੇ 3 ਬੇਟੇ ਨੇ ਜੀ। ਤੇ ਮੈਂ ਉੱਥੇ ਇੰਡੀਆ ਦੇ ਵਿੱਚ ਮੇਰੇ ਹਸਬੈਂਡ ਪ੍ਰੋਫੈਸਰ ਸੀ ਤੇ ਮੈਂ ਵੀ ਲੈਕਚਰਰ ਸੀਗੀ ਹਾਈ ਸਕੂਲ ਦੇ ਵਿੱਚ ਮੈਥ ਐਂਡ ਸਾਇੰਸ ਦੀ। ਮੈਂ MSc ਮੈਥਮੈਟਿਕਸ ਕੀਤੀ ਸੀ ਪਹਿਲਾਂ, BSc ਨਾਨ ਮੈਡੀਕਲ ਕਰਕੇ B.Ed ਕਰਕੇ ਜੀ। ਤੇ ਸਾਡਾ ਉੱਥੇ ਲੁਧਿਆਣਾ ਡਿਸਟ੍ਰਿਕਟ ਸੀਗਾ। ਤੇ ਜਦੋਂ ਫਿਰ ਤੁਸੀਂ ਇੱਥੇ ਆਉਂਦੇ ਹੋ ਸੋ ਤੁਹਾਨੂੰ ਕੋਈ ਉਹਨਾਂ ਦਿਨਾਂ ਦੇ ਵਿੱਚ ਕੋਈ ਇੰਟਰਨੈਟ ਨਹੀਂ ਸੀ ਹੁੰਦਾ ਤੇ ਕੋਈ ਪਤਾ ਨਹੀਂ ਲੱਗਦਾ ਸੀ ਕਿੱਥੋਂ ਤੁਸੀਂ ਨਵੀਂ ਜ਼ਿੰਦਗੀ ਜਿਹੜੀ ਸ਼ੁਰੂ ਕਰੋ, ਸਕ੍ਰੈਚ ਤੋਂ ਤੁਹਾਨੂੰ ਦੁਬਾਰਾ ਜ਼ਿੰਦਗੀ ਸ਼ੁਰੂ ਕਰਨੀ ਪੈਂਦੀ ਆ। ਤੇ ਸੋ ਮੈਂ ਵੀ ਪਹਿਲਾਂ ਥੋੜੇ ਸਾਲ ਕਈ ਜੌਬਾਂ ਕੀਤੀਆਂ। ਉਹਦੇ ਵਿੱਚੋਂ IBM ਦੇ ਵਿੱਚ ਮੈਨੂੰ ਜ਼ਿਆਦਾ ਨਾਈਟ ਸ਼ਿਫਟ ਮੈਂ 3 ਸਾਲ ਕੀਤੀ ਉਦੋਂ ਕਿ ਨਵਾਂ ਇੰਟਰਨੈਟ ਆਇਆ ਸੀਗਾ, Windows 95 ਆਈਆਂ ਸੀਗਾ। I exactly remember that night ਤੇ ਜਦੋਂ ਅਸੀਂ ਜਿਹੜੀ ਬਲੈਕ ਸਕਰੀਨ ਹੁੰਦੀ ਸੀਗੀ DOS, ਤੁਸੀਂ ਉਹਦੀਆਂ ਟਾਈਪ ਕਰਦੇ ਹੁੰਦੇ ਸੀ ਕਮਾਂਡਸ ਤੇ ਮੁੜ ਕੇ ਫਿਰ Windows 95। ਸੋ 3 ਸਾਲ ਉੱਥੇ ਕੀਤਾ। ਫਿਰ ਮੈਂ 4 ਸਾਲ ਲਗਭਗ ਪੋਸਟ ਆਫਿਸ ਵਿੱਚ ਵੀ ਕੀਤਾ, ਮੇਲ ਪਾਈ। ਤੇ ਉਸ ਤੋਂ ਬਾਅਦ ਫਿਰ ਥੋੜਾ ਅਸੀਂ ਸੈਟਲ ਹੋ ਗਏ ਤੇ ਮੈਂ ਬੈਕ ਟੂ ਸਕੂਲ ਗਈ। ਮੇਰੀ ਐਜੂਕੇਸ਼ਨ ਸੀਗੀ, ਕਾਫੀ ਭੈਣ ਭਰਾ ਕਹਿੰਦੇ ਵੀ ਹੁੰਦੇ ਸੀ ਤੇਰੀ ਇੰਨੀ ਐਜੂਕੇਸ਼ਨ ਆ, ਯੂ ਸ਼ੁੱਡ ਗੋ ਟੂ ਯੂਰ ਫੀਲਡ। ਤੇ ਫਿਰ ਮੈਂ ਗਾਈਡੈਂਸ ਮੈਨੂੰ ਮਿਲ ਗਈ ਤੇ ਫਿਰ ਮੈਂ ਕੈਲੀਫੋਰਨੀਆ ਸਟੇਟ ਦਾ ਜਿਹੜਾ ਸਿਵਲ ਇੰਜੀਨੀਅਰਿੰਗ ਵਾਸਤੇ ਜਿਹੜਾ ਲਾਇਸੈਂਸ ਦਾ ਐਗਜ਼ਾਮ ਹੁੰਦਾ ਵਾ ਉਹ ਮੈਂ ਪਾਸ ਕੀਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਮੈਂ ਹਾਂਜੀ ਸਿਵਲ ਇੰਜੀਨੀਅਰ ਦੀ ਜੌਬ ਲਗਭਗ 20 ਸਾਲ ਕੀਤੀ ਹੈਗੀ। ਅੱਛਾ ਜੀ, ਤੁਸੀਂ 20 ਸਾਲ ਐਜ਼ ਅ ਸਿਵਲ ਇੰਜੀਨੀਅਰ ਜੌਬ ਕੀਤੀ ਹੈ ਕੈਲੀਫੋਰਨੀਆ ਵਿੱਚ? ਹਾਂਜੀ ਹਾਂਜੀ, ਕੈਲੀਫੋਰਨੀਆ ਡਿਪਾਰਟਮੈਂਟ ਟਰਾਂਸਪੋਰਟੇਸ਼ਨ ਦੇ ਵਿੱਚ ਜਿਹੜੇ ਹਾਈਵੇ ਤੇ ਬ੍ਰਿਜ ਬਣਾਉਂਦੇ ਆ ਨਾ ਸਾਰੇ ਉਹਦੇ ਵਿੱਚ। ਜੀ ਜੀ ਜੀ। ਤੇ ਫਿਰ ਪੋਲਿਟਿਕਸ ਵੱਲ ਤੁਹਾਡਾ ਰੁਖ ਕਿਵੇਂ ਹੋਇਆ? ਪੋਲਿਟਿਕਸ ਜਿੱਦਾਂ ਹੋਇਆ ਜੀ, ਮੈਨੂੰ ਐਜੂਕੇਸ਼ਨ ਦੇ ਵਿੱਚ ਤਾਂ ਵੈਸੇ ਹੀ ਮੇਰਾ ਇੰਟਰਸਟ ਸੀ ਕਿਉਂਕਿ ਮੇਰੀ ਬੈਕਗ੍ਰਾਉਂਡ ਸੀ ਜੀ। ਤੇ ਮੈਂ ਇੱਥੇ ਕਮਿਊਨਿਟੀ ਕਾਲਜ ਵਿੱਚ ਵੀ ਥੋੜਾ ਚਿਰ ਪੜ੍ਹਾਇਆ ਸੀ, ਸਬਸਟੀਟਿਊਟ ਟੀਚਰ ਵੀ ਕੀਤਾ ਸਾਡੇ ਸਕੂਲ ਡਿਸਟ੍ਰਿਕਟ ਦੇ ਵਿੱਚ। ਤੇ ਫਿਰ ਮੇਰੇ ਬੱਚੇ ਸੀ 3 ਜੋ ਸਕੂਲ ਜਾਂਦੇ ਸੀ, ਮੈਂ ਉਹਨਾਂ ਵਿੱਚ ਵਾਲੰਟੀਅਰ ਕਰਦੀ ਰਹਿੰਦੀ ਸੀਗੀ। ਤੇ ਮੈਨੂੰ ਇਹ ਸ਼ੌਂਕ ਹੁੰਦਾ ਸੀ ਹਮੇਸ਼ਾ ਹੀ ਵੀ
ਇੱਥੋਂ ਦਾ ਜਿਹੜਾ ਅਮਰੀਕਾ ਦਾ ਹੈਗਾ ਵਾ ਐਜੂਕੇਸ਼ਨ ਸਿਸਟਮ ਨੂੰ ਦੇਖਿਆ ਜਾਵੇ, ਕਿਉਂਕਿ ਮੈਨੂੰ ਇੰਡੀਆ ਦਾ ਥੋੜਾ ਆਈਡੀਆ ਸੀਗਾ। ਤੇ ਕੋਈ ਵੀ ਐਜੂਕੇਸ਼ਨ ਸਿਸਟਮ ਹੋਵੇ, ਕਿਸੇ ਵੀ ਸੁਸਾਇਟੀ ਦਾ ਹੋਵੇ, ਉਹ ਉਹਨਾਂ ਦੀ ਜਿਹੜੀ ਨਾ ਫਾਊਂਡੇਸ਼ਨ ਆ, ਕਮਿਊਨਿਟੀ ਉੱਥੋਂ ਗਰੋ ਹੁੰਦੀ ਹੈ, ਨਵੇਂ ਸਿਟੀਜ਼ਨ ਬਣਦੇ ਆ। ਜੇ ਅਸੀਂ ਆਪਣਾ ਵਧੀਆ ਐਜੂਕੇਸ਼ਨ ਸਿਸਟਮ ਹੋਊਗਾ ਤਾਂ ਸੁਸਾਇਟੀ ਜਿਹੜੀ ਤੁਹਾਡੀ ਬਹੁਤ ਹੈਲਥੀ ਹੋਊਗੀ, ਤੇ ਡੈਮੋਕ੍ਰੇਸੀ ਵੀ ਜਿਵੇਂ ਇੱਥੇ ਹੈਗੀ ਉਹ ਵੀ ਹੈਲਥੀ ਹੋਊਗੀ, ਲੋਕ ਪਾਰਟਿਸਿਪੇਟ ਕਰਨਗੇ। ਸੋ ਮੇਰਾ ਉਦਾਂ ਹੀ ਇੰਟਰਸਟ ਸੀਗਾ ਸਕੂਲਾਂ ਦੇ ਵਿੱਚ। ਤੇ ਜਦੋਂ ਮੈਂ ਸਕੂਲਾਂ ਵਿੱਚ ਜਾਂਦੀ ਸੀ, ਮੈਂ ਵੱਖਰੀਆਂ ਕਮੇਟੀਆਂ ਦੇ ਸਰਵ ਕੀਤਾ, ਪੀਟੀਏ, ਡਿਸਟ੍ਰਿਕਟ ਦੀ ਸਟ੍ਰੈਟੇਜਿਕ ਪਲੈਨਿੰਗ ਤੇ ਐਕੁਇਟੀ ਪਲੈਨਿੰਗ, ਹੋਰ ਕਈ ਕੁਝ ਕਮੇਟੀਆਂ ਦੀ ਸਰਵ ਕਰਦੀ ਸੀਗੀ। ਤੇ ਮੈਂ ਆਪਣੀ ਜੋ ਮੇਰੇ ਮਨ ਵਿੱਚ ਗੱਲ ਹੁੰਦੀ ਸੀ, ਮੈਂ ਹਮੇਸ਼ਾ ਹੀ ਉਹ ਸਿੱਧੀ ਜਿਹੜੀ ਉਹ ਐਕਸਪ੍ਰੈਸ ਕਰ ਦਿੰਦੀ ਸੀਗੀ ਵੀ ਆਹ ਠੀਕ ਆ ਤੇ ਨਹੀਂ ਠੀਕ, ਏਦਾਂ ਅਸੀਂ ਐਗਰੀ ਕਰਦੇ ਤੇ ਨਹੀਂ ਐਗਰੀ ਕਰਦੇ ਜੀ। ਤੇ ਉੱਥੇ ਹੀ ਐਂਡ ਡਿਊਰਿੰਗ ਦੈਟ ਟਾਈਮ ਐਕਚੁਅਲੀ ਮੇਰਾ ਜਿਹੜਾ ਵੱਡਾ ਬੇਟਾ ਸੀ ਉਹ ਹਾਈ ਸਕੂਲ ਚਲਾ ਗਿਆ ਕਰਦੇ ਤੇ ਉਦੋਂ ਫਿਰ ਮੈਨੂੰ ਲੱਗਿਆ ਵੀ ਸਾਨੂੰ ਜਿਹੜੀ ਇੰਟਰਨੈਸ਼ਨਲ ਵਰਲਡ ਲੈਂਗੁਏਜ ਕਹਿੰਦੇ ਆ, ਉਹਦੇ ਵਿੱਚ ਪੰਜਾਬੀ ਭਾਸ਼ਾ ਦੀ ਵੀ ਉੱਥੇ ਹੈ ਨਹੀਂ ਸੀ ਕੋਈ ਪ੍ਰੋਵੀਜ਼ਨ ਪੜਾਉਣ ਵਾਸਤੇ। ਤੇ ਸਾਡੀ ਫੈਮਿਲੀ ਦੀ ਇਹ ਪ੍ਰਾਇੋਰਟੀ ਸੀਗੀ, ਮੇਰੀ ਪ੍ਰਾਇੋਰਟੀ ਸੀਗੀ ਕਿ ਸਾਡੇ ਬੱਚੇ ਜਿਹੜੇ ਆਪਣੀਆਂ ਰੂਟਸ ਦੇ ਨਾਲ, ਆਪਣੇ ਵਿਰਸੇ ਨਾਲ ਜੁੜੇ ਰਹਿਣ। ਤੇ ਅਸੀਂ ਫਿਰ ਹੋਰ ਕਾਫੀ ਪੇਰੈਂਟਸ ਨੂੰ ਲਾ ਕੇ ਮੈਂ ਸਪੀਅਰ ਹੈਡ ਕੀਤਾ ਕਿ ਸਾਡੇ ਜੇਮਸ ਲੋਗਨ ਹਾਈ ਸਕੂਲ ਦੇ ਵਿੱਚ ਅਸੀਂ ਪੰਜਾਬੀ ਦੀ ਕਲਾਸਾਂ ਐਜ਼ ਅ ਰੈਗੂਲਰ ਸਬਜੈਕਟ ਸ਼ੁਰੂ ਕਰਾਈਆਂ। 2-3 ਸਾਲ ਲੱਗੇ ਤੇ 2005 ਦੇ ਵਿੱਚ ਪਹਿਲੀ ਸ਼ੁਰੂ ਹੋਈ ਸੀ ਕਲਾਸ, ਤੇ 6 ਵਾਲੀ ਪਹਿਲੀ ਕਲਾਸ ਸੀ ਜੀ। ਤੇ ਉਹ ਵੀ ਅਸੀਂ ਨਾਲ ਦੀ ਨਾਲ ਕੰਮ ਕੀਤਾ, ਇਹ ਸਾਰਾ ਐਕਟਿਵ ਹੁੰਦੇ। ਸੋ ਜਦੋਂ ਮੀਨ ਟਾਈਮ 9/11 ਹੋ ਗਿਆ ਤੇ 9/11 ਤੋਂ ਬਾਅਦ ਫਿਰ ਸਕੂਲਾਂ ਵਿੱਚ ਬੱਚਿਆਂ ਨੂੰ, ਮੇਰੇ ਬੱਚੇ ਤਿੰਨੇ ਪਟ ਕੇ ਬੰਨਦੇ ਸੀਗੇ ਤੇ ਥੋੜਾ ਪ੍ਰੋਬਲਮ ਸੀਗੀ। ਵੈਸੇ ਤਾਂ ਸਾਡਾ ਜਿਹੜਾ ਸਕੂਲ ਡਿਸਟ੍ਰਿਕਟ ਜਾਂ ਸਾਡਾ ਜਿਹੜਾ ਸਿਟੀ ਆ ਬਹੁਤ ਹੀ ਡਾਈਵਰਸ ਹੈ ਜੀ। ਤੇ ਪ੍ਰਿੰਸੀਪਲ ਨੇ ਉਸੇ ਟਾਈਮ ਹੀ, ਆਈ ਐਗਜ਼ੈਕਟਲੀ ਰਿਮੈਂਬਰ, ਜਦੋਂ ਮੈਂ ਕੰਮ ਤੋਂ ਸਾਨੂੰ ਵਾਪਸ ਭੇਜਿਆ 9/11 ਹੋਇਆ ਉਸ ਮਾਰਨਿੰਗ ਦੇ ਵਿੱਚ, ਤੇ ਮੈਂ ਫਟਾਫਟ ਸਿੱਧੀ ਸਕੂਲ ਗਈ। ਜਦੋਂ ਘਰੇ ਆਏ ਤਾਂ ਪ੍ਰਿੰਸੀਪਲ ਨੇ ਕਿਹਾ ਵੀ ਕੋਈ ਵੀ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਕੋਈ ਵੀ ਪ੍ਰੋਬਲਮ ਮੈਨੂੰ ਦੱਸਣੀ ਆ। ਪਰ ਫਿਰ ਵੀ ਬੱਚੇ ਸੀਗੇ, ਉਸ ਟਾਈਮ ਵੀ ਕਾਫੀ ਕੰਮ ਕੀਤਾ ਅਵੇਅਰਨੈਸ ਵਾਸਤੇ। ਸਾਰੇ ਆਪਣੀ ਕਮਿਊਨਿਟੀ ਦੇ ਲੋਕ ਜਿਹੜੇ ਸੀਗੇ ਉੱਠੇ ਦੱਸਣ ਵਾਸਤੇ ਵੀ ਅਸੀਂ ਸਿੱਖਾਂ। ਤੇ ਮੈਂ ਯਾਦ ਆ ਸਾਡੇ ਸਕੂਲ ਦੇ ਵਿੱਚ ਮੈਂ ਬॉय ਵਿਦ ਲੌਂਗ ਹੇਅਰ ਜਿਹੜੀਆਂ ਆਪਣੇ ਕੋਲੋਂ ਪੈਸੇ ਖਰਚ ਕੇ ਕਾਫੀ ਕਿਤਾਬਾਂ ਮੈਂ ਲਈਆਂ ਤੇ ਉਹ ਡਿਸਟ੍ਰੀਬਿਊਟ ਕੀਤੀਆਂ। ਤੇ ਡਿਸਟ੍ਰਿਕਟ ਨੇ ਅਡਾਪਟ ਕਰ ਲਈ ਫਿਰ ਉਹ ਬੁੱਕ, ਉਹਨਾਂ ਨੇ ਫਿਰ 400-500 ਕਾਪੀਆਂ ਬਾਅਦ ਵਿੱਚ ਮੰਗਵਾਈਆਂ ਆਪਣੇ ਸਕੂਲ ਦੇ ਫੰਡਾਂ ਤੋਂ ਜੀ। ਸੋ ਇਸ ਤਰ੍ਹਾਂ ਦਾ ਜਿਹੜੀ ਸਫ਼ਰ ਹੋਇਆ ਛੋਟਾ ਜਿਹਾ ਸ਼ੁਰੂ। ਤੇ ਫਿਰ ਮੇਰੇ ਜਿਹੜੇ ਪੀਟੀਏ ਦੀ ਮੇਰੀਆਂ ਫਰੈਂਡਸ ਸੀਗੀਆਂ, ਉਹਨਾਂ ਨੇ ਹੀ ਮੈਨੂੰ ਕਿਹਾ ਵੀ ਯੂ ਸ਼ੁਡ ਰਨ ਫਾਰ ਦਾ ਸਕੂਲ ਬੋਰਡ। ਸੋ ਮੈਨੂੰ ਕੋਈ ਆਈਡੀਆ ਨਹੀਂ ਸੀ ਇਸ ਗੱਲ ਦੇ ਬਾਰੇ ਵਿੱਚ ਜੀ, ਤੇ ਉਹਨਾਂ ਨੇ ਮੈਨੂੰ ਗਾਈਡ ਕੀਤਾ ਕਿਵੇਂ ਪੇਪਰ ਭਰਨੇ ਆ, ਕਿਵੇਂ ਕੈਂਪੇਨ ਕਰਨੀ ਆ। ਸੋ 2006 ਵਿੱਚ I didn't get any endorsement from any of the elected officials. I didn't ask for that. ਤੇ we just worked on the grassroots level ਕਿ ਅਸੀਂ ਲੋਕਾਂ ਦੇ ਨਾਲ ਡੋਰ ਨੌਕ ਕੀਤੇ, ਗੱਲਬਾਤ ਕੀਤੀ। ਤੇ ਸੋ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਭੁੱਲ ਗਈ, 9/11 ਤੋਂ ਬਾਅਦ ਵਿੱਚ ਮੇਰੇ 'ਚ ਚੇਂਜ ਆਈ ਇੱਕ। ਮੈਂ ਵੈਸੇ ਤਾਂ ਬਚਪਨ ਤੋਂ ਹੀ ਅੰਮ੍ਰਿਤਧਾਰੀ ਸੀ, ਸਾਡਾ ਪਰਿਵਾਰ, ਮਤਲਬ ਮੇਰੇ ਮਾਤਾ ਪਿਤਾ ਜੀ ਤੇ ਮੇਰੇ ਸਹੁਰਿਆਂ ਦਾ ਪਰਿਵਾਰ ਵੀ। ਤੇ ਉਸ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋਇਆ ਵੀ ਮੇਰੇ ਹਸਬੈਂਡ ਦਸਤਾਰ ਬੰਨ੍ਹਦੇ ਆ, ਮੇਰੇ ਬੱਚੇ ਆ, ਹੋਰ ਕਮਿਊਨਿਟੀ ਦੇ ਮੈਂਬਰ ਜਿਹੜਾ ਨੇ ਆਪਣੇ ਜਿਹੜੇ ਧਰਮ ਜਾਂ ਵਿਰਸੇ ਨੂੰ ਇੱਥੇ ਆ ਕੇ ਤਲਾਂਜਲੀ ਨਹੀਂ ਦਿੱਤੀ ਹੈਗੀ, ਪਰ ਉਹਨਾਂ ਨੂੰ ਵੀ ਬੜੀ ਮੁਸ਼ਕਲ ਹੈਗੀ ਆ। ਸੋ ਉਸ ਸੋਲੀਡੈਰਿਟੀ ਕਰਕੇ ਸਮਝ ਲਓ ਤੁਸੀਂ, ਤੇ ਮੈਂ ਜਿਹੜੀ ਆ ਡਿਸਾਈਡ ਕੀਤਾ ਵੀ ਮੈਂ ਦਸਤਾਰ ਸਜਾਉਣੀ ਆ ਜੀ। ਤੇ ਇਹ 9/11 ਤੋਂ ਬਾਅਦ ਨੂੰ 5-6 ਮਹੀਨੇ ਲੱਗੇ। ਆਈ ਗਿਵ ਇਟ ਅ ਲਾਟ ਆਫ ਥਾਟ, ਸੋਚਿਆ ਮੈਂ, ਕਿਉਂਕਿ ਮੈਨੂੰ ਇਹ ਲੱਗਦਾ ਸੀਗਾ ਵੀ ਮੇਰੀ ਆਪਣੀ ਸਿੱਖ ਕਮਿਊਨਿਟੀ ਦੇ ਵਿੱਚ ਮੇਰੇ ਤੋਂ ਕਿਸ ਤਰ੍ਹਾਂ ਦੀ ਐਕਸਪੈਕਟੇਸ਼ਨ ਹੋਊਗੀ ਜਿੱਦਾਂ, ਤੇ ਮੈਂ ਉਸ ਐਕਸਪੈਕਟੇਸ਼ਨ ਤੇ ਪੂਰੀ ਉਤਰੂੰਗੀ ਵੀ ਕਿ ਨਹੀਂ ਉਤਰੂੰਗੀ ਜੀ। ਸੋ ਇਹ ਮੇਰੇ ਲਈ ਵੱਡਾ ਡਿਸੀਜਨ ਸੀਗਾ, ਪਰ ਗੁਰੂ ਮਹਾਰਾਜ ਸਾਹਿਬ ਨੇ ਆਪ ਕਿਰਪਾ ਕੀਤੀ ਤੇ ਮੈਂ ਇਹ ਦਸਤਾਰ ਸਜਾਈ। ਫਿਰ ਅਪ੍ਰੈਲ ਵਿਸਾਖੀ ਵਾਲੇ ਦਿਨ 2002 ਦੇ ਵਿੱਚ। ਪਹਿਲਾਂ ਵੀ ਮੈਂ ਸਜਾ ਲੈਂਦੀ ਸੀ ਕੰਮ ਤੇ, ਕਦੇ ਜਦੋਂ ਮੈਂ ਮੇਲ ਪਾਉਣ ਜਾਂਦੀ ਸੀ ਤੇ ਉਦੋਂ ਸਜਾ ਲੈਂਦੀ ਸੀ, ਪਰ ਮੈਂ ਗੁਰਦੁਆਰਾ ਸਾਹਿਬ 'ਚ ਲੋਕਾਂ ਨੂੰ ਕਿਸੇ ਨੂੰ ਨਹੀਂ ਪਤਾ ਸੀਗਾ, ਕਿਉਂਕਿ ਮੈਨੂੰ ਲੱਗਦਾ ਸੀ ਪੈਂਟ ਸੂਟ ਦੇ ਨਾਲ ਦਸਤਾਰ ਠੀਕ ਲੱਗਦੀ ਆ। ਤੇ ਸੋ ਉਦੋਂ ਫਿਰ ਮੈਂ ਦਸਤਾਰ ਬੰਨ ਲਈ, ਫॉर ਆਈ ਨੈਵਰ ਲੁੱਕਡ ਬੈਕ ਜੀ। ਤੇ 2006 ਜਿਹੜਾ ਸੀਗਾ ਉਹ ਇਮੀਡੀਏਟਲੀ 9/11 ਤੋਂ ਬੜਾ ਟਾਈਮ ਨਹੀਂ ਸੀ ਹੋਇਆ ਹਜੇ। ਕਾਫੀ ਲੋਕਾਂ ਦੇ ਵਿੱਚ ਜਿਹੜਾ ਉਹਨਾਂ ਦਾ ਐਟੀਟਿਊਡ ਸੀਗਾ ਹਜੇ ਕਾਫੀ ਵੱਖਰਾ ਸੀਗਾ ਸਾਡੇ ਲਈ, ਜਾਂ ਐਕਸੈਪਟ ਨਹੀਂ ਸੀ ਕਰਦੇ ਉਹ ਜੀ। ਤੇ ਪਰ ਮੈਨੂੰ ਇਹ ਲੱਗਿਆ ਵੀ ਇਹ ਜਿਹੜਾ ਮੀਡੀਅਮ ਹੈਗਾ, ਇਹ ਜਿਹੜਾ ਟੂਲ ਹੈਗਾ ਵਾ ਜਾਂ ਆਫਿਸਲੀ ਰਨ ਕਰਨਾ, ਤਾਂ ਇਹਦੇ ਲਈ ਸਾਨੂੰ ਮਤਲਬ ਇਹ ਬਹੁਤ ਵਧੀਆ ਮੀਡੀਅਮ ਹੈਗਾ। ਲੋਕ ਇਹਨੂੰ ਰਿਸਪੈਕਟ ਕਰਦੇ ਆਪਣੇ ਇਹਨਾਂ ਦਾ ਪੋਲੀਟੀਕਲ ਜਾਂ ਗਵਰਨਮੈਂਟ ਬਿਲਡਿੰਗ ਪ੍ਰੋਸੈਸ, ਮੈਂ ਤਾਂ ਇਦਾਂ ਸੋਚਦੀ ਹੁੰਦੀ ਆ ਜੀ। ਤੇ ਉਹਦੀ ਬੜੀ ਰਿਸਪੈਕਟ ਕਰਦੇ ਆ, ਕੇਅਰ ਕਰਦੇ ਆ, ਪਿਆਰ ਕਰਦੇ ਆ, ਤੇ ਉਹ ਸੋਚਦੇ ਆ ਵੀ ਕੌਣ ਸਾਡੀ ਇੰਸਟੀਟਿਊਸ਼ਨ ਨੂੰ ਰਨ ਕਰੂਗਾ
ਤੇ ਮੇਰੇ ਨਾਲ ਬੜੀਆਂ ਲੰਬੀਆਂ ਮਤਲਬ ਜਦੋਂ ਮੈਂ ਜਾਣਾ ਦੂਰ ਨੌਕ ਕਰਨੀ ਉਹਨਾਂ ਨੇ ਗੱਲਾਂ ਕਰਨੀਆਂ ਤੇ ਮੈਂ ਬਹੁਤ ਇੰਪ੍ਰੈਸ ਹੋਈ ਤੇ ਉਹ ਵੀ ਮੇਰੇ ਤੋਂ ਇੰਪ੍ਰੈਸ ਹੋਏ ਜੀ ਸੋ ਪਰ ਬੇਸ਼ੱਕ ਮੈਂ ਜਿੱਤੀ ਨਹੀਂ ਸੀਗੀ ਮਤਲਬ ਮੈਨੂੰ ਬੋਰਡ ਤੇ ਸੀਟ ਤਾਂ ਨਹੀਂ ਸੀ ਮਿਲੀ ਪਰ ਮੈਨੂੰ ਕਦੇ ਇਹ ਨਹੀਂ ਲੱਗਿਆ ਵੀ ਮੈਂ ਹਾਰ ਗਈ ਮੈਨੂੰ ਇਹ ਲੱਗਿਆ ਵੀ ਜਿਹੜੀ ਇਹਦੇ ਵਿੱਚ ਵੈਲਿਊ ਸੀਗੀ ਜੀ ਜਿਹੜੀ ਸਾਡੀ ਕਮਿਊਨਿਟੀ ਦੀ ਇਨਵੈਸਟਮੈਂਟ ਸੀ ਸਾਡੀ ਟਾਈਮ ਦੀ ਮਨੀ ਦੀ ਲੋਕਾਂ ਨਾਲ ਗੱਲ ਕਰਨ ਦੀ ਅਸੀਂ ਤਾਂ ਭਾਲਦੇ ਸੀ ਕੋਈ ਜਿਹੜਾ ਪਲੇਟਫਾਰਮ ਹੋਵੇ ਜਿੱਥੇ ਜਾ ਕੇ ਅਸੀਂ ਆਪਣੀ ਗੱਲ ਕਰ ਸਕੀਏ ਜੀ ਸੋ ਦਿਸ ਇਜ਼ ਦਾ ਬੈਸਟ ਪਲੇਟਫਾਰਮ ਇਹ ਮੈਂ ਸੋਚਿਆ ਔਰ ਤੁਹਾਨੂੰ ਲੱਗਿਆ ਕਿ ਲੋਕਾਂ ਨੇ ਐਕਸੈਪਟ ਕੀਤਾ ਤੁਹਾਨੂੰ ਇਸ ਬਾਨੇ ਵਿੱਚ ਐਕਸੈਪਟ ਕੀਤਾ ਉਹਨਾਂ ਨੇ ਯੈਸ ਐਕਸੈਪਟ ਕੀਤਾ ਜੀ ਵੋਟਾਂ ਪਈਆਂ ਉਹਦੇ ਚ ਇੱਕ ਵੱਡੀ ਗੱਲ ਹੋਈ ਜਿਹੜੇ ਕਿ ਸਿਸਟਮ 'ਚ ਪਹਿਲਾਂ ਲੋਕ ਬੈਠੇ ਹੋ ਨਾ ਕਿਸੇ ਵੀ ਸਿਸਟਮ 'ਚ ਬੈਠੇ ਹੋਣ ਉਹ ਜੀ ਆਪਾਂ ਇੰਡੀਆ ਦੇਖ ਲਈਏ ਪੰਜਾਬ ਦਾ ਦੇਖ ਲਈਏ ਉਹਨਾਂ ਤੋਂ ਸਿਸਟਮ ਨੂੰ ਵਿੱਚ ਚੇਂਜ ਲੈ ਕੇ ਆਉਣੀ ਜਿਹੜੀ ਉਹ ਬਹੁਤ ਸੌਖੀ ਨਹੀਂ ਹੁੰਦੀ ਔਖੀ ਹੁੰਦੀ ਆ ਤੇ ਪਰ ਜਿਹੜੇ ਆਮ ਲੋਕ ਸੀਗੇ ਉਹ ਬੜੇ ਐਕਸਾਈਟਡ ਹੋਏ ਜੀ ਜੀ ਕੁਝ ਮਿਨੋਰਟੀ ਕਮਿਊਨਿਟੀ ਜ਼ਿਆਦਾ ਸੀ ਇੰਡੀਅਨ ਕਮਿਊਨਿਟੀ ਆਪਣੀ ਸਿੱਖ ਤੇ ਪਾਕਿਸਤਾਨੀ ਅਫਗਾਨੀ ਹੋਰ ਜਿਹੜਿਆਂ ਕੁਝ ਫਿਲਪੀਨੋ ਚਾਈਨੀਜ਼ ਜਿਹੜੇ ਕਦੇ ਐਕਟਿਵ ਨਹੀਂ ਸੀ ਹੁੰਦੇ ਉਹਨਾਂ ਨੂੰ ਲੱਗਦਾ ਨਹੀਂ ਸੀ ਵੀ ਸਾਡਾ ਵੀ ਸਿਸਟਮ 'ਚ ਕੋਈ ਸਟੇਕ ਹੈਗਾ ਵਾ ਜੀ ਉਹ ਲੋਕਾਂ ਨੇ ਜਿੱਦਾਂ ਵੋਟਾਂ ਰਜਿਸਟਰ ਕੀਤੀਆਂ ਤੇ ਮੈਨੂੰ ਵੋਟਾਂ ਪਾਈਆਂ ਸਰਬਜੀਤ ਜੀ ਅਸੀਂ ਤੁਹਾਡੇ ਨਾਲ ਇਹ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ ਦ ਵੇ ਫਾਰਵਰਡ ਇਸ ਤੁਹਾਡਾ ਫਿਰ ਤੋਂ ਸਵਾਗਤ ਹੈ ਮੈਂ ਤੁਹਾਡਾ ਹੋਸਟ ਹਰਜੋਤ ਸਿੰਘ ਅੱਜ ਅਸੀਂ ਗੱਲ ਕਰ ਰਹੇ ਹਾਂ ਯੂਨੀਅਨ ਸਿਟੀ ਕੈਲੀਫੋਰਨੀਆ ਦੇ ਮੇਅਰ ਦੀ ਇਲੈਕਸ਼ਨ ਦੀ ਕੈਂਡੀਡੇਟ ਸਰਬਜੀਤ ਕੌਰ ਚੀਮਾ ਜੀ ਨਾਲ ਸਰਬਜੀਤ ਜੀ ਤੁਸੀਂ ਆਪਣੀ ਜਿਹੜੀ ਪੋਲੀਟੀਕਲ ਜਰਨੀ ਹੈ ਸਾਨੂੰ ਇਸ ਬਾਰੇ ਦੱਸਿਆ ਔਰ ਅਸੀਂ ਵਿਊਅਰਸ ਨੂੰ ਦੱਸੀਏ ਕਿ ਆਲਦੋ 2006 ਵਿੱਚ ਸਰਬਜੀਤ ਜੀ ਸਕਸੈਸਫੁਲ ਨਹੀਂ ਹੋਏ ਸਨ ਬਟ 2010 ਵਿੱਚ ਉਹ ਬੋਰਡ ਮੈਂਬਰ ਚੁਣੇ ਗਏ ਨਿਊ ਹੇਵਨ ਯੂਨੀਫਾਈਡ ਸਕੂਲ ਡਿਸਟ੍ਰਿਕਟ ਗਵਰਨਿੰਗ ਬੋਰਡ ਦੇ ਉਸ ਤੋਂ ਬਾਅਦ ਉਹ ਉਸ ਪੋਜੀਸ਼ਨ ਵਾਸਤੇ 2 ਵਾਰ ਰੀ ਇਲੈਕਟ ਹੋ ਚੁੱਕੇ ਹਨ ਔਰ ਹਾਲੀ ਵੀ ਉਸ ਬੋਰਡ ਵਿੱਚ ਸਰਵ ਕਰਦੇ ਹਨ ਵਿਪਿਨ ਜੀ ਮੈਂ ਤੁਹਾਡੇ ਤੋਂ ਜਾਨਣਾ ਚਾਹਾਂਗਾ ਕਿ ਐਜ਼ ਅ ਸਿਟੀਜ਼ਨ ਐਜ਼ ਐਨ ਅਮਰੀਕਨ ਐਂਡ ਪਾਰਟਿਕੂਲਰਲੀ ਬਿਲੋਂਗਿੰਗ ਟੂ ਦ ਸਿੱਖ ਕਮਿਊਨਿਟੀ ਤੁਸੀਂ ਕਿਵੇਂ ਫੀਲ ਕਰਦੇ ਹੋ when you see somebody like ਸਰਬਜੀਤ ਜੀ particularly singer ਬਾਨੇ ਵਿੱਚ ਦਸਤਾਰ ਵਿੱਚ in position ਵਿੱਚ serve ਕਰਦੇ how do you feel about it? Got it. Well, first, thanks for having me on again, Harjot. I was going to say, so I've been a lifelong member of this community, and board member Cheema was one of the first officials from our community to run and win office in the area. Having run for office myself, I can see how hard it is for a minority candidate, especially for a minority candidate from the Sikh community to run and win office. I think after board member Cheema was elected, we've had a few more officials in the area as well, but I think a few years ago when I decided to get more involved in politics, I was able to look at their pathways and see that there is a way for me to be involved as well, that there are people like me I could reach out to for guidance. So ਸਰਬਜੀਤ ਜੀ ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿੱਥੇ ਤੁਸੀਂ ਆਪ ਆਪਣੀ ਪਰਸਨਲ ਅਚੀਵਮੈਂਟ ਕਰਦੇ ਹੋ ਤੁਸੀਂ ਇਨਸਪਾਇਰ ਕਰਦੇ ਹੋ ਬਾਕੀ ਯੰਗਰ ਕਮਿਊਨਿਟੀ ਮੈਂਬਰਸ ਨੂੰ ਜਿਵੇਂ ਕਿ ਵਿਪਿਨ ਜੀ ਨੇ ਕਿਹਾ ਕਿ ਉਹ ਇਨਸਪਾਇਰ ਹੋਏ ਉਹਨਾਂ ਨੇ ਕੀ ਸੋਚਿਆ ਕਿ ਸਾਡੇ ਵਾਸਤੇ ਵੀ ਜਗ੍ਹਾ ਹੈਗੀ ਹੈ ਇਜ਼ ਦੈਟ ਰਾਈਟ ਵਿਪਿਨ ਜੀ Yes, absolutely. I think it kind of takes someone to kind of help start carving the pathway for others to join in as well. When you see someone like you representing your community, then you're more open to it as well. ਸਰਬਜੀਤ ਜੀ ਤੁਸੀਂ ਪਿਛਲੇ 10 ਸਾਲਾਂ ਤੋਂ ਨਿਊ ਹੇਵਨ ਯੂਨੀਫਾਈਡ ਸਕੂਲ ਗਵਰਨਿੰਗ ਬੋਰਡ ਦੇ ਮੈਂਬਰ ਹੈਗੇ ਹੋ ਕਿਵੇਂ ਰਿਹਾ ਇਹ ਐਕਸਪੀਰੀਅੰਸ ਤੁਹਾਡਾ ਪਹਿਲੀ ਟਰਮ ਤਾਂ ਜਿਹੜੀ ਸੀਗੀ ਉਹ ਕਾਫੀ ਔਖੀ ਸੀਗੀ ਕਿਉਂਕਿ ਜਿਵੇਂ ਪਹਿਲਾਂ ਮੈਂ ਦੱਸਿਆ ਵੀ ਜਿਹੜੇ ਲੋਕ ਪਹਿਲਾਂ ਪਾਵਰ 'ਚ ਸੀਗੇ ਜੀ ਉਹਨਾਂ ਨੂੰ ਐਕਸੈਪਟ ਕਰਨਾ ਔਖਾ ਹੋ ਜਾਂਦਾ ਸੋ ਆਈ ਵਾਸ ਅ ਨਿਊ ਕਿਡ ਇਨ ਦ ਟਾਊਨ ਜੀ देयर वर ਰਿਊਮਰਸ ਕਿ ਮੈਂ ਦਸਤਾਰ ਬੰਨੀ ਆ ਦੇਖੋ ਜੀ ਇਹ ਤਾਂ ਕਨਵਰਟ ਕਰ ਦੇਣਾ ਲੋਕਾਂ ਨੂੰ ਅੱਛਾ ਐਂਡ ਦੇ ਗੇਵ ਮੀ ਹਾਰਡ ਟਾਈਮ ਔਨ ਦ ਬੋਰਡ ਬਿਕਾਜ਼ ਮੈਂ I didn't defeat it, but then community did not elect that person, and I got elected. But that person, she was going to serve in her 5th term, and she was very upset, and her supporters they were very upset too. And some of her fellow board members, my fellow board members now,
They were not happy about that I got elected, so they openly made remarks and sometimes the behaviors, unwelcoming behaviors towards me. But I did not give up. I always took the high road. I tried to reach out. I knew that I am new in this whole thing, and there was nobody who can hold my hand, and I have to learn from the scratch. Luckily, there were some training available, which is called Masters in Governance. So I immediately signed up for that training. Usually people, they just don't take the time because you have to go 2 or 3 weekends to take that class. And it's actually like a master's program. So since I didn't have anybody who will hold my hand, so I have to equip myself to perform my job duty. So it took me, I finished it in 1 year, the whole program. People, they will take it like maybe 2 terms because they will not just take time to attend it. That kind of gave me a lot of confidence. But there were times they didn't want me to in the leadership position on the board, and they would not give me a chance to serve as a clerk or as a president. And I was a minority and they were a majority. They knew each other. So those things happen. But good thing is the community was watching, and many times community members, they spoke in our public meetings and they kind of scolded those board members what they were doing. That behavior is not up to that job. People, they look up to the elected officials for some leadership or guidance, and what they were doing, bickering on the board meetings, is not good. So it was bumpy, but I gained more confidence, and I think community, they saw my work and they re-elected me. And then I did serve as the president of the board and clerk of the board as well. Very nice. In my third term. ਸਰਬਜੀਤ ਜੀ, ਤੁਸੀਂ ਇੱਕ ਟ੍ਰੇਲ ਵਿਜ਼ਰ ਹੋ, ਇਹ ਚੈਲੰਜਸ ਸ਼ੁਰੂ ਵਿੱਚ ਆਉਂਦੇ ਨੇ। ਅਸੀਂ ਵਿਊਅਰਸ ਨੂੰ ਦੱਸੀਏ ਕਿ ਸਰਬਜੀਤ ਜੀ is the first Sikh woman, particularly with the Dastar, to hold an elected office in US. ਬਹੁਤ ਵੱਡੀ ਤੁਹਾਡੀ ਇਹ ਕੰਟਰੀਬਿਊਸ਼ਨ ਹੈ ਸਾਰੀ ਕਮਿਊਨਿਟੀ ਵਾਸਤੇ। ਤੁਸੀਂ ਹੁਣ ਮੇਅਰ ਬਣਨ ਦਾ ਕਿਉਂ ਸੋਚਿਆ? ਮੇਅਰ ਦਾ ਮੈਂ ਇਸ ਤਰ੍ਹਾਂ ਸੋਚਿਆ ਜੀ, ਬਾਹਲੇ ਲੋਕਾਂ ਨੂੰ ਆਪਣੇ ਨੂੰ ਵੀ ਇਹ ਪਤਾ ਨਹੀਂ ਹੁੰਦਾ। ਉਹ ਸਮਝਦੇ ਆ ਵੀ ਮੇਅਰ ਦਾ ਆਫਿਸ ਬਹੁਤ ਵੱਡਾ ਵਾ, ਪਰ ਇਟਸ ਜਸਟ ਲਾਈਕ ਏ ਪ੍ਰੈਜ਼ੀਡੈਂਟ ਆਫ ਦਾ ਬੋਰਡ। ਜਿਵੇਂ ਆਪਣੇ ਮੈਂ ਬੋਰਡ ਦੀ ਪ੍ਰੈਜ਼ੀਡੈਂਟ ਸੀ। ਓਨਲੀ ਥਿੰਗ ਇਜ਼ ਯੂ ਡਾਇਰੈਕਟਲੀ ਗੈਟ ਇਲੈਕਟਡ ਫਰਮ ਦਾ ਵੋਟਰਸ, but other than that, it's one vote, just like a board on the board of education is on the council, is one board. But then you did get the set the agenda for the meetings and for the community. So from that perspective, it's a big role that you are leading the community into certain direction. I picked up this role because there are 3-4 things our citizens they are facing right now. One of them is our city is about to get bankrupt. And they asked for the tax in 2018 November for the real estate transfer tax, and that got defeated. And then again in this March they asked for the parcel tax, that got defeated. And now during this COVID, people, they are hurting, and they still brought another measure. It's called utility tax. Enough is enough. Come on, you know. I know there is a lack of revenue because restaurants are closed, business are closed, but at the same time, federal government and state government, they have provided funding to the local cities to work with it. So this was one thing, and then there are 2 projects which will impact in the long term to our community. One of them is called East-West Connector. The new name they started calling it Quarry Lakes Parkway, which can take we have a Ramirez Farm, public land, but Ramirez Farm owners or runners, people who are running the farm, they are leasing that land. So I am a part of the group. 2016 we defeated the called No on KK. We want to keep our
open spaces for the long term for our future generations to enjoy. So I was part of that campaign. So we have that group intact. ਜੀ And we have been asking for those years to our city manager and the council, and we had several meetings. We spoke at the council meetings that we should not move forward with that east-west connector. ਜੀ But all of our group members, they felt like our voices, they are not heard. So that project, luckily we reached out to MTC and Alameda County Transportation Commission so that they not can vote on that. So because I was working for California Department of Transportation, and that land is owned by my department. So I was able to find out the inroads, because our department is very big, ਜੀ to see if our city can acquire that land. So there is a possibility, but if there is a leadership, if the leadership has a will, that's where our leadership, because they lack, our mayor have said publicly many times, it's my vision. I want to develop that east-west connector, but that can bring a lot of pollution to us and no jobs, no new business. So we are against that. ਸਰਬਜੀਤ ਜੀ ਹਾਂਜੀ ਅਸੀਂ ਤੇ ਤੁਹਾਡੇ ਨਾਲ ਇਸ ਬਾਰੇ ਹੋਰ ਗੱਲ ਕਰਦੇ ਹਾਂ ਅੱਜ ਸਾਡੇ ਕੋਲ ਯੂਨੀਅਨ ਸਿਟੀ ਦੇ ਇੱਕ ਲੋਕਲ ਰੈਜ਼ੀਡੈਂਟ ਵਿਪਨ ਬਾਜਵਾ ਜੋ ਇੱਕ ਪੋਲੀਟੀਕਲ ਪ੍ਰੋਸੈਸ ਵਿੱਚ ਇਨਵੋਲਵ ਵੀ ਹਨ ਬਟ ਐਜ਼ ਅ ਸਿਟੀਜ਼ਨ ਜਿਹੜੇ ਉਹਨਾਂ ਦੇ ਕੰਸਰਨਸ ਹਨ ਔਰ ਉਹ ਕੀ ਐਕਸਪੈਕਟ ਕਰਦੇ ਹਨ ਮੇਅਰ ਦੇ ਆਫਿਸ ਤੋਂ ਔਰ ਕੈਸਾ ਉਹਨਾਂ ਦਾ ਐਕਸਪੀਰੀਅੰਸ ਹੈ ਕੀ ਉਹਨਾਂ ਦੇ ਲੋਕਲ ਇਸ਼ੂਜ਼ ਹਨ ਇਸ ਬਾਰੇ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਵਿਪਨ ਜੀ ਤੁਸੀਂ ਕੀ ਇਸ਼ੂਜ਼ ਦੇਖਦੇ ਹੋ ਔਰ ਕਿਨ ਗੱਲਾਂ ਤੇ ਤੁਸੀਂ ਸਰਬਜੀਤ ਜੀ ਤੋਂ ਉਹਨਾਂ ਦਾ ਓਪੀਨੀਅਨ ਚਾਹੋਗੇ ਇਸ ਬਾਰੇ ਅਸੀਂ ਗੱਲ ਕਰਾਂਗੇ ਬ੍ਰੇਕ ਤੋਂ ਉਸ ਪਾਰ ਦ ਵੇ ਫਾਰਵਰਡ ਇਸ ਤੁਹਾਡਾ ਫਿਰ ਤੋਂ ਸਵਾਗਤ ਹੈ ਮੈਂ ਤੁਹਾਡਾ ਹੋਸਟ ਹਰਜੋਤ ਸਿੰਘ ਵਿਪਨ ਜੀ ਐਜ਼ ਅ ਸਿਟੀਜ਼ਨ ਔਰ ਯੂਨੀਅਨ ਸਿਟੀ ਦੇ ਇੱਕ ਵਾਸਨਿਕ ਦੇ ਤਹਿਤ ਉਹ ਕੀ ਇਸ਼ੂਜ਼ ਹਨ ਜਿਹੜੇ ਸਭ ਤੋਂ ਜ਼ਿਆਦਾ ਤੁਹਾਨੂੰ ਕੰਸਰਨ ਕਰਦੇ ਨੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਅੱਜ ਸਰਬਜੀਤ ਜੀ ਨੂੰ ਉਹ ਇਸ਼ੂਜ਼ ਉਹਨਾਂ ਦੇ ਸਾਹਮਣੇ ਰੱਖੋ ਔਰ ਉਹਨਾਂ ਦੇ ਕੀ ਉਸ ਨੂੰ ਲੈ ਕੇ ਉਹਨਾਂ ਦੀ ਪਾਲਿਸੀਜ਼ ਹੈਗੀਆਂ ਉਹਨਾਂ ਦੇ ਵਿਊਜ਼ ਹੈਗੇ ਉਹ ਆਪਣੇ ਸਾਰੇ ਵਿਊਅਰਸ ਤੱਕ ਪਹੁੰਚਾਓ Got it. So I think, to start, as board member Cheema had mentioned, is the financial health of our city. Like most cities across California and even the US, for us, we're pretty close to bankruptcy, especially if these voter-approved taxes aren't passed. And if history has shown as voters are sick of these taxes, so they're not getting approved. Without money, the city can't provide essential services, whether that's, for safety, like policing and emergency response. We can't do things like fix our roads, and then we also can't trickle any money down to our local schools. To start, that's probably the main issue because in a sense, the budget, the money from there controls almost all the operations in a city. Next, as citizens, it's our quality of life and things that affect them, such as housing and jobs and the balance. So as you know, there's a housing shortage in California, but we also want to preserve our natural habitats and parks as well. And balance what we have with traffic. So everybody from a suburb like Union City has to commute to the major cities. We're right in between San Jose and San Francisco for jobs, but there's no jobs locally, and we haven't really been bringing many in. So that's another issue as well. And then I think with the more social issues, with everything that's going on in the country, is looking at how do we provide safety services in our city, but still kind of pay attention to everything that's going around, specifically in regards to local police. So we will give Sarabjit ji the opportunity to address the issues one by one. Hanji Sarabjit ji. Okay. ਸਭ ਤੋਂ ਪਹਿਲਾਂ ਤਾਂ ਕੁਆਲਿਟੀ ਆਫ ਲਾਈਫ ਦੀ ਜਿਹੜੀ ਗੱਲ ਕੀਤੀ ਹੈ ਵਿਪਨ ਨੇ, ਥੈਂਕ ਯੂ ਸੋ ਮਚ ਜੀ that is the most important factor. So to have a good quality of life, we need to have a balance in the housing, jobs, and open spaces, and how we police our citizens. Yes, all of us, we are in the economic bad situation economically, but also at the same time, cities, they are getting funding from the federal and state government. Budget wise,
So quality of life, let's finish this first. जी Our सरबजीत city जी has been, मैं भी एक इशू रेज करूँगा मैं you know being in New York and what we hear or see about California is कि कुछ मेन शहर हैगे जिथे सारी डेवलपमेंट जिथे सारा बिजनेसेस ਜਿਹੜੇ ਨੇ ਉਹ ਫੋਕਸਡ ਹਨ ਔਰ ਆਸ-ਪਾਸ ਦੇ ਜਿਹੜੇ ਇਹ ਸ਼ਹਿਰ ਹਨ ਇਹ ਇੱਕ ਟ੍ਰਾਂਜ਼ਿਟ ਸ਼ਹਿਰ ਜੈਸੇ ਜਿੱਥੋਂ ਲੋਕ ਜਾਂਦੇ ਹਨ ਦੇ ਪਾਸ ਥਰੂ to get to those jobs un ਇਹ ਜਿਹੜੇ jobs ਹਨ ਕੋਈ ਬੜੀ heavy manufacturing ਦੇ jobs ਤੇ ਹੈ ਨਹੀਂ and that they have to be at a certain place so why have not these jobs moved to these smaller cities क्या government ਦੇ incentive lack ਹੈ what's the reason ਸੋ ਇਹ ਤਾਂ ਨੈਚੁਰਲ ਸਾਰੇ ਵਰਲਡ ਵਿੱਚ ਹੀ ਦੇਖੋ ਤੁਸੀਂ ਮੈਂ ਹੁਣ ਇੰਡੀਆ 'ਚ ਵੀ ਦੇਖੋ ਬੰਬੇ ਦੇਖ ਲਓ ਨਾ ਹੱਬ ਬਣ ਜਾਂਦੇ ਆ ਜੀ ਸੋ ਮੈਂ ਪੰਜਾਬੀ 'ਚ ਇੱਕ ਕਹਾਵਤ ਹੁੰਦੀ ਆ ਉਹਨੂੰ ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਪੜਦਾ ਵਾ ਜੀ ਸੋ ਵਾਟ ਹੈਪਨਸ ਜਿੱਥੇ ਲੋਕ ਜਿਹੜੇ ਟੈਕਨੀਕਲ ਨੇ ਜਾਂ ਜਿਹੜੇ ਜੌਬ ਕ੍ਰੀਏਟ ਕਰਦੇ ਨੇ ਜਾਂ ਬਿਜ਼ਨਸ ਨੇ ਉੱਥੇ ਹੀ ਉਹ ਮਤਲਬ ਕਨਸੈਂਟਰੇਸ਼ਨ ਹੋ ਜਾਂਦੀ ਆ ਤੇ ਲੋਕ ਉੱਥੇ ਜੌਬਾਂ ਕਰਨ ਲੱਗ ਜਾਂਦੇ ਉੱਥੇ ਰਹਿਣ ਲੱਗ ਜਾਂਦੇ ਆ ਉੱਥੇ ਹੋਰ ਇੰਡਸਟਰੀ ਆ ਜਾਂਦੀ ਆ ਜਦੋਂ ਮੈਂ ਪਹਿਲੀ ਵਾਰ ਇੱਥੇ ਅਮਰੀਕਾ ਦੇ ਵਿੱਚ ਆਈ ਸੀ ਇੰਡੀਆ ਤੋਂ ਮੈਨੂੰ ਲੱਗਣਾ ਬਈ ਡਾਕਟਰਾਂ ਦੇ ਸਾਰੇ ਆਫਿਸ ਇਕੱਠੇ ਕਿਉਂ ਆਏ ਇੱਥੇ ਦੂਰ ਕਿਉਂ ਨਹੀਂ ਹੈਗੇ ਸੋ ਆਈ ਕੇਮ ਟੂ ਨੋ ਇਟਸ ਜਸਟ ਆਲ ਅਬਾਊਟ ਦਾ ਬਿਜ਼ਨਸ ਕਿ ਜਿੱਥੇ ਇੱਕ ਨੇ ਖੋਲਿਆ ਜਿਹੜਾ ਇਹਦੇ ਤੋਂ ਸੈਟੀਸਫਾਈ ਨਹੀਂ ਨਾਲ ਦੇ ਤੇ ਆ ਜਾਊਗਾ ਉਹ ਸੋ ਦੈਟਸ ਵੇਅਰ ਦ ਬਿਜ਼ਨਸ ਟ੍ਰੈਂਡ ਹੁੰਦਾ ਇੱਕ ਥਾਂ ਤੇ ਕਨਸੈਂਟਰੇਟ ਹੋ ਜਾਂਦੇ ਜੈਸ ideally they should move to the different places so that more people they can join those jobs but it does not happen it's a mind Vipin, do you think your local government can do something this pandemic it's bringing that change in that attitude ji acha so quality of life ਦੀ ਆਪਾਂ ਗੱਲ ਕਰਦੇ ਸੀਗੇ ਸਾਡੇ ਜਿਹੜੇ ਸ਼ਹਿਰ ਵਾਲੇ ਨੇਗੇ ਪਲੈਨਿੰਗ ਕਮਿਸ਼ਨਰ ਜਾਂ ਸਿਟੀ ਦੇ ਜਿਹੜੇ ਮੇਅਰ ਤੇ ਕਾਉਂਸਲ ਡਾਇਰੈਕਸ਼ਨ ਦਿੰਦੇ ਜਿਵੇਂ ਉਵੇਂ ਹੀ ਕਰਦੇ ਨੇ ਉਹ ਜਿਹੜੇ ਪਲੈਨਿੰਗ ਕਮਿਸ਼ਨਰ ਹੈਗੇ ਉਹਨਾਂ ਦੇ ਪੁਆਇੰਟ ਕੀਤੇ ਹੁੰਦੇ ਆ so what happened that they have been receiving it's called in lieu fees so every time there is a developer in the town they are supposed to develop some affordable homes or low income homes or they called workforce homes they have been given there is a loophole so they have been paying in lieu fees to the city because city did need more funds just for the operational cost and they will just let them develop just regular development that's why we have a shortage of the affordable homes in our university that's not balanced so second thing is that city when they every time when there is a developer for 1,000 citizens they are supposed to have 3 acres of parkland and they have been giving them waiver on that one too and now our city is 76 acres of short on the parkland so that is another imbalance so I have talked about the east-west connector before the Ramirez Farm that land is agriculture land and which is like 40 plus acres and we have requested to the city our group that if they don't build east-west connector save the Ramirez Farm and then they can mitigate that land against the 76 acres of short of parkland so but they have not rethink about those decisions so we are asking them to the proposed alignment change it because if we go it's a bigger issue when from the regional standpoint when we see of the Google Maps or something Google Maps takes you from there is another road it's called Automall Parkway when you go from 84 to 880 and 680 freeway so there is another connection this connection is not the right connection but because Alameda County Transportation Commission they were giving us some money and to have the hold on that project so our city just said yes and they promised us to give us a $280 million which is our city is so small we don't have the expertise to develop that project in home so we're not going to handle this get rid of it Fremont is a big city neighboring to us and why they're not handling it because that road their proposed road is between Fremont and Union City so why Union City is small so we have asked all those questions but then our mayor she did not listen to us and whoever is dissenting
she doesn't like it, and she does not want those people to be near the city hall. And Vipin Bajwa is one of them. I know that. So, and there are other people who are part of a group, and they have proposed, they have talked to the mayor that these are our concerns. She is not listening, and there is a general sense in the community at this time that she is not accessible. She is not talking to people. Vipin ji, does that answer your question in any way? Do you agree with the policy ideas? I do. So I think East-West Connector is one thing that isn't right for our community, and I've been vocal about that in previous election cycles and fighting against it where I could as well. I guess, and that solves the quality of life issue. I guess going back to a few of the other items is, prioritizing how do we develop our city in terms of attracting businesses. And I know one thing is we have, for example, a high sales tax rate, so people don't really want to come here when they could go to a neighboring city as well. And I think that's probably one of our big issues is how do we get more startups and jobs into the city directly. Ji. Definitely, Sarabjit ji, as Vipin is pointing out, अगर सैन होजे विच कोई 10 बंदे बिठा के एक छोटा स्टार्टअप शुरू कर सकता है तो वो यूनियन सिटी विच भी कर सकता है. Are there those incentives which are lacking? की वजह है कि नेड़े तेड़े दे जेह्ड़े टाउन्स हैं उन्हां च बिजनेस मूव नहीं होंदा? I will be just upfront. I used to come during my lunch hour to participate in the, they call it Economic Development Committee, so meetings of volunteers and the Economic Development Department director head. To my knowledge and my understanding, they have not done their job right. And at this point, if I get elected, I definitely am looking into having a consulting firm so that they can evaluate our situation and our inventory of the places available for the businesses, and then there are those such consulting services available, so that we can bring more businesses in. जी. That might sound like music to the constituents. ਅਸੀਂ ਇਹ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ. ਤੁਸੀਂ ਵੇਖਦੇ ਰਹੋ The Way Forward. The Way Forward is ਤੁਹਾਡਾ ਫਿਰ ਤੋਂ ਸਵਾਗਤ ਹੈ. ਮੈਂ ਤੁਹਾਡਾ ਹੋਸਟ ਹਰਜੋਤ ਸਿੰਘ. ਸਰਬਜੀਤ ਜੀ, ਇੱਕ ਬਹੁਤ ਵੱਡਾ ਇਸ਼ੂ ਔਰ ਜਿਸ ਨੂੰ ਐਟਲੀਸਟ ਪ੍ਰੈਜ਼ੀਡੈਂਟ ਟਰੰਪ ਮੇਨ ਇਸ਼ੂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਇਲੈਕਸ਼ਨ ਵਿੱਚ, ਉਹ ਹੈਗਾ ਸੇਫਟੀ ਦਾ ਇਸ਼ੂ. ਅਸੀਂ ਦੇਖ ਰਹੇ ਹਾਂ ਉਹਨਾਂ ਦੇ ਰਿਪੀਟਡ ਅਟੈਂਪਟਸ ਕਿ ਮੈਂ ਲਾਅ ਐਂਡ ਆਰਡਰ ਦਾ ਕੈਂਡੀਡੇਟ ਹਾਂ. ਉਹ ਸਬਰਬਸ ਵਿੱਚ ਲੋਕਾਂ ਨੂੰ ਡਰਾ ਰਹੇ ਨੇ ਕਿ ਬਈ ਤੁਹਾਨੂੰ ਖਤਰਾ ਹੈ, ਵਿਮਨ ਨੂੰ ਖਤਰਾ ਹੈ. ਔਰ ਇੱਕ ਜਿਹੜੀ ਡੈਮੋਕ੍ਰੈਟਿਕ ਸਾਈਡ, ਪਾਰਟਿਕੂਲਰਲੀ ਪ੍ਰੋਗਰੈਸਿਵ ਸਾਈਡ ਤੋਂ ਇੱਕ ਆਵਾਜ਼ ਆ ਰਹੀ ਹੈ ਡੀਫੰਡ द पुलिस. कई लोग इस चीज़ को नहीं समझ रहे और थोड़ा नर्वस फील कर रहे हैं कि डिफंड द पुलिस का मतलब की है एंड किवें इसनू डिफरेंट इलेक्टेड ऑफिशियल्स इंटरप्रेट कर रहे हैं. तुसी इस दे बारे तुहाडी की पोजीशन है एज ए मेयर? विल यू बी डिफंडिंग द पुलिस? I know the atmosphere is very different, and there are many people, they're angry and rightfully. We have witnessed George Floyd's death. It should not have happened in this country. We are the we say that ਕਿ ਅਸੀਂ ਹਿਊਮਨ ਰਾਈਟਸ ਦੇ ਜਿਹੜੇ ਪਹਿਰੇਦਾਰ ਆ, ਅਮਰੀਕਾ ਦੀ ਜਿਹੜੀ ਗਵਰਨਮੈਂਟ ਆ ਜਾਂ ਲੀਡਰਸ ਨੇ ਉੱਪਰ ਜਿਹੜੇ, ਉਹ ਸਾਰੇ ਵਰਲਡ ਦੇ ਵਿੱਚ ਪੁਲਿਸ ਹੈਗੀ ਆ ਉਹਨਾਂ ਦੀ. ਤੇ ਇਹ ਇੱਥੇ ਇਦਾਂ ਦੀ ਜਿਹੜੀ ਇਨਸੀਡੈਂਟ ਹੋਣੀ, ਇਟਸ ਵੈਰੀ ਅਨਫੋਰਚੂਨੇਟ. ਤੇ ਬਾਕੀ ਆਪਾਂ ਜਿਹੜੀ ਇੱਥੋਂ ਦੀ ਹਿਸਟਰੀ ਦੇਖੀ ਹੈਗੀ ਆ, ਪ੍ਰੋਬਲਮ ਤਾਂ ਹੈਗੀ ਆ, ਕਿਉਂਕਿ ਜਿਹੜੀ ਪੁਲਿਸ ਜਦੋਂ ਸ਼ੁਰੂ ਹੋਇਆ ਸੀ ਡਿਪਾਰਟਮੈਂਟ, ਤਾਂ ਇਹ ਜਿਹੜੇ ਅਫਰੀਕਨ ਅਮਰੀਕਨ ਸਲੇਵ ਹੁੰਦੇ ਸੀਗੇ ਉਹਨਾਂ ਨੂੰ ਪੈਟਰੋਲ ਕਰਨ ਲਈ ਬਣਾਇਆ ਹੋਇਆ ਸੀਗਾ. ਸੋ ਜਿਹੜੀਆਂ ਉਹ ਮਾਈਂਡ ਸੈਟ ਸੀਗੀਆਂ ਨੇ, ਐਟੀਟਿਊਡਸ ਨੇਗੇ, ਉਹ ਕਿਤੇ ਨਾ ਕਿਤੇ ਅਨਕੌਂਸ਼ੀਅਸ ਬਾਇਸ ਜਿਹੜਾ ਹੈਗਾ ਵਾ ਉਹ. ਤੇ ਸੋ ਸਾਨੂੰ ਉਹਨੂੰ ਜਿਹੜੀ ਹੈਗੀ ਆ ਪੁਲਿਸ ਆਫੀਸਰਸ ਨੂੰ ਟ੍ਰੇਨਿੰਗ, ਉਹ ਜਿਹੜੀ ਬਾਇਸ ਰਿਲੇਟਡ ਟ੍ਰੇਨਿੰਗ ਹੁੰਦੀ ਆ ਉਹ ਦੇਣੀ ਚਾਹੀਦੀ ਆ. ਮੈਂ ਇਹ ਤਾਂ ਨਹੀਂ ਕਹੂੰਗੀ ਵੀ ਅਸੀਂ ਉਹਨੂੰ ਹੁਣੇ ਡੀਫੰਡ ਕਰ ਦਈਏ, ਬਿਕਾਜ਼ ਸਾਡੀਆਂ ਕਮਿਊਨਿਟੀ ਸਾਨੂੰ ਪਹਿਲਾਂ ਆਪ ਸੋਚਣਾ ਪਊਗਾ. ਅਸੀਂ ਸੇਫ ਫੀਲ ਕਰਦੇ ਹਾਂ ਸਾਡੇ ਕੋਲ ਕੋਈ ਪੁਲਿਸ ਨਾ ਹੋਵੇ ਤਾਂ ਸਾਨੂੰ ਇਹ ਆਨੈਸਟਲੀ ਸੋਚਣਾ ਪਊ, ਰਿਫਲੈਕਟ ਕਰਨਾ ਪਊ ਆਪਣੇ ਉੱਪਰ. ਯੈਸ, ਦੇਅਰ ਆਰ ਇਸ਼ੂਜ਼, ਪ੍ਰੋਬਲਮਸ, ਅਸੀਂ ਉਹਨਾਂ ਨੂੰ ਐਡਰੈਸ ਕਰਨਾ. ਐਵਰੀਥਿੰਗ ਜਿਹੜੀ ਅਸੀਂ ਕੋਈ ਵੀ ਰਿਫਾਰਮ ਕਰਨਾ ਚਾਹੁੰਦੇ ਆ ਤਾਂ ਉਹ ਅਸੀਂ ਜਿਹੜੀ ਕਰੇਜੀਅਸ ਕਨਵਰਸੇਸ਼ਨ ਦੇ ਨਾਲ ਸਟਾਰਟ ਹੁੰਦੀ ਆ.
ਸੋ ਜਿਵੇਂ ਫਾਰ ਐਗਜ਼ਾਮਪਲ ਸਾਡਾ ਜਿਹੜਾ ਲੋਕਲ ਪੁਲਿਸ ਡਿਪਾਰਟਮੈਂਟ ਹੈ ਯੂਨੀਅਨ ਸਿਟੀ ਦਾ ਜੀ, ਸਾਡੇ ਜਿਹੜੇ ਨੇਬਰਸ ਨੇਗੇ ਉਹਨਾਂ ਦੇ 1/3 ਜਿਹੜਾ ਜਨਰਲ ਫੰਡ ਦਾ 1/3 ਜਿਹੜਾ ਫੰਡਿੰਗ ਹੈਗੀ ਆ ਉਹ ਪੁਲਿਸ ਡਿਪਾਰਟਮੈਂਟ ਨੂੰ ਜਾਂਦੀ ਆ, ਪਰ ਸਾਡੀ ਜਿਹੜੀ ਆ ਮੋਰ ਦੈਨ 60% ਹੈਗੀ ਆ, which is very high. So I was just researching the budget, then I came to know that needs to be addressed. So sometimes ਜਾਂਦਾ ਲੋਕਾਂ ਨੂੰ ਮੈਂਟਲ ਹੈਲਥ ਇਸ਼ੂ ਹੁੰਦੇ ਨੇ, ਕਾਲ ਕਰਤੀ ਆ ਜਾਂ ਉਹ ਲੱਗਦਾ ਵਾ ਵੀ ਪੁਲਿਸ ਵਾਲਿਆਂ ਨੂੰ ਮੇਰੇ ਨੂੰ ਅਟੈਕ ਨਾ ਕਰ ਦੇਣ, ਤੇ ਉਹ ਮੈਂਟਲ ਹੈਲਥ ਇਸ਼ੂ ਵਾਸਤੇ ਜਿਹੜੀਆਂ ਪੁਲਿਸ ਨੂੰ ਕਾਲਸ ਨਹੀਂ ਹੋਣੀਆਂ ਚਾਹੀਦੀਆਂ। ਉਹ ਵੀ ਜਿਹੜਾ ਸਿਸਟਮ ਸਾਡਾ, ਇੱਕ ਮੈਂ ਹੋਰ ਨੋਟ ਕੀਤਾ, ਜਿਹੜਾ ਸਾਡਾ ਜਿਹੜਾ ਸ਼ਹਿਰ ਆ ਯੂਨੀਅਨ ਸਿਟੀ, ਇਹਦੀ ਜਿਹੜੀ ਟੈਕਨੋਲੋਜੀ ਵੱਲੋਂ ਬਿਲਕੁਲ ਐਂਸ਼ੀਅੰਟ ਹੈਗੇ ਆ ਉਹ ਜੀ। ਸੋ ਹੁਣ ਨਵੀਆਂ ਟੈਕਨੋਲੋਜੀ ਇੰਨੀਆਂ ਆ ਗਈਆਂ ਕਿ ਯੂ ਕੈਨ ਫਾਈਂਡ ਇਟ ਅਪ ਟੂ ਦ ਡੀਟੇਲ ਵੀ ਕਿੱਥੇ ਕਿਹਨੇ ਕਾਲ ਕੀਤੀ ਆ, ਤੇ ਅਕੋਰਡਿੰਗਲੀ ਉਹਨੂੰ ਮਤਲਬ ਕੋਡ ਕੀਤਾ ਜਾਵੇ, ਤੇ ਉਹੀ ਸਿਚੁਏਸ਼ਨ ਵਿੱਚ ਪੁਲਿਸ ਇਨਵੋਲਵ ਹੋਵੇ ਜਿੱਥੇ ਉਹਨਾਂ ਨੂੰ ਇਨਵੋਲਵ ਹੋਣ ਦੀ ਲੋੜ ਆ, ਨਾਟ ਕਿ ਐਵਰੀ 911 ਕਾਲ ਦੇ ਵਿੱਚ। ਸੋ ਉਹਦੇ ਨਾਲ ਖਰਚਾ ਵੱਧਦਾ ਵਾ, ਤੇ ਆਪਾਂ ਦੂਜੇ ਪਾਸੇ ਸਿਟੀਜ਼ਨਸ ਨੂੰ ਵੀ ਸਾਨੂੰ ਐਜੂਕੇਟ ਕਰਨਾ ਪਊਗਾ। ਤੇ ਸਾਡੇ ਕੋਲ ਜਿਹੜੇ ਨੇ ਫਾਰ ਐਗਜ਼ਾਮਪਲ ਅਸੀਂ ਹੋਰ ਜਿਹੜੀਆਂ ਐਂਬੂਲੈਂਸ ਸਰਵਿਸਿਜ਼ ਜਿਹੜੀਆਂ ਨੇ ਉਹ ਲਿਆ ਸਕਦੇ ਹਾਂ ਸਾਡੇ ਸ਼ਹਿਰ ਦੇ ਵਿੱਚ, ਤਾਂ ਕਿ ਜਦੋਂ ਬੰਦਾ ਜਿਹੜੀ ਹੈਲਥ ਰਿਲੇਟਡ ਪ੍ਰੋਬਲਮਸ ਹੈਗੀ ਉਹਨੂੰ 911 ਕਾਲ ਕਰਦੇ ਤਾਂ ਪੁਲਿਸ ਉੱਥੇ ਨਾ ਆਵੇ। ਤੇ ਦੈਨ ਵੀ ਕੈਨ ਹੈਵ ਦਾ ਸੋਸ਼ਲ ਵਰਕਰਸ ਜਿਹੜੇ ਮੈਂਟਲ ਹੈਲਥ ਇਸ਼ੂ ਦੀਆਂ ਕਮਿਊਨਿਟੀਆਂ ਨੂੰ, ਉਹ ਵੀ ਪੁਲਿਸ ਦੇ ਕੋਲੋਂ ਸਰਵਿਸਿਜ਼ ਜਿਹੜੀਆਂ ਲੈ ਸਕਦੇ। ਜਸਟ ਦਾ ਪੁਲਿਸਿੰਗ ਜਿਹੜੀ ਕਿ ਚਾਹੀਦੀ ਹੈ ਹਾਈ ਕ੍ਰਾਈਮ ਵਾਸਤੇ, ਉਹੀ ਸਰਵਿਸ ਹੋਣੀ ਚਾਹੀਦੀ, ਨਾਟ ਕਿ ਐਵਰੀਥਿੰਗ। ਸੋ ਉੱਥੇ ਰਿਫਾਰਮ ਦੀ ਜ਼ਰੂਰਤ ਹੈਗੀ ਆ, ਪਰ ਐਨੀ ਚੇਂਜ ਜਿਹੜੀ ਆਉਂਦੀ ਇੱਕਦਮ ਨਹੀਂ ਆਉਂਦੀ, ਅਬਰਪਟ ਹੋ ਗਈ ਤੇ ਸਾਰਾ ਕੁਝ ਪ੍ਰੋਬਲਮ ਆਉਂਦੀ ਆ। ਸੋ ਵੀ ਨੀਡ ਟੂ ਸਟਾਰਟ ਦਾ ਕਨਵਰਸੇਸ਼ਨ ਵਿਦ ਦਾ ਕਮਿਊਨਿਟੀ ਐਜ਼ ਵੈਲ ਐਜ਼ ਵਿਦ ਦਾ ਪੁਲਿਸ ਡਿਪਾਰਟਮੈਂਟ, ਦੈਟ ਹਾਊ ਵੀ ਕੈਨ ਮੂਵ ਫਾਰਵਰਡ। ਤੁਸੀਂ ਕਿਵੇਂ ਵੇਖਦੇ ਹੋ ਇਸ ਡਿਫੰਡ ਦਾ ਪੁਲਿਸ ਮੂਵਮੈਂਟ ਨੂੰ? So in my experience, I mean, I think it's a major issue what's going on in the United States as a whole, and there needs to be change across police departments. Good thing is, you know, in my experience in talking to the police chief in Union City and locally is there's a lot of community policing initiatives. So I think going that route and taking those strategies is the best way to kind of eradicate a lot of the issues we have. For example, if you have a neighborhood and you have a person that grew up in that neighborhood, they know the people well enough to know what's a threat and what's not. So I think it's being strategic and investing in the right areas, not necessarily just doing, you know, a straightforward defunding or this or that. I think it's more than just money. It's kind of looking at the philosophy within each police department. ਸਰਬਜੀਤ ਜੀ, ਜਦ ਅਸੀਂ ਫਿਲਾਸਫੀ ਦੀ ਗੱਲ ਕਰਦੇ ਹਾਂ ਤੇ ਇਸ ਕੰਟਰੀ ਵਿੱਚ ਇੱਕ ਬੜੀ ਵੱਡੀ ਡਿਬੇਟ ਜੋ ਹਮੇਸ਼ਾ ਰਹੀ ਹੈ ਕਿ ਫੈਡਰਲ ਗਵਰਨਮੈਂਟ ਦਾ ਕਿੰਨਾ ਰੋਲ ਹੋਣਾ ਚਾਹੀਦਾ ਔਰ ਸਟੇਟ ਗਵਰਨਮੈਂਟ ਦਾ ਕਿੰਨਾ ਰੋਲ ਹੋਣਾ ਚਾਹੀਦਾ। ਜਿਹੜੀ ਅਸੀਂ ਹੁਣੇ ਪ੍ਰੈਜ਼ੈਂਟ ਸਿਚੁਏਸ਼ਨ ਨਾਲ ਡੀਲ ਕਰ ਰਹੇ ਹਾਂ ਕੋਵਿਡ ਦੀ, ਇਸ ਦੇ ਵਿੱਚ ਇੱਕ ਬੜੀ ਮੇਜਰ ਕੰਪਲੇਂਟ ਹੈ ਕਿ ਫੈਡਰਲ ਗਵਰਨਮੈਂਟ ਨੇ ਉਹਨਾਂ ਰੋਲ ਨਹੀਂ ਇਫੈਕਟਿਵ ਪਲੇ ਕੀਤਾ ਜਿੰਨਾ ਕਰਨਾ ਚਾਹੀਦਾ ਸੀਗਾ, ਔਰ ਕਈ ਲੋਕ ਇਹ ਕੰਪਲੇਂਟ ਕਰਦੇ ਹਨ ਕਿ ਬਈ ਸਟੇਟ ਗਵਰਨਮੈਂਟਸ ਦੀ ਜਾਂ ਲੋਕਲ ਗਵਰਨਮੈਂਟ ਦੀ ਬਹੁਤ ਜ਼ਿਆਦਾ ਡਿਪੈਂਡੈਂਸ ਸੀਗੀ ਫੈਡਰਲ ਗਵਰਨਮੈਂਟ ਤੇ, ਇੰਨੀ ਡਿਪੈਂਡੈਂਸ ਨਹੀਂ ਹੋਣੀ ਚਾਹੀਦੀ ਦ ਵੇ ਦਿਸ ਕੰਟਰੀ ਵਾਸ ਡਿਜ਼ਾਈਨਡ, ਤੇ ਲੋਕਲ ਲੈਵਲ ਤੇ ਕੰਮ ਜ਼ਿਆਦਾ ਹੋਣਾ ਚਾਹੀਦਾ। ਤੁਸੀਂ ਕਿਵੇਂ ਵੇਖਦੇ ਹੋ ਇਸ ਡਿਬੇਟ ਨੂੰ? ਦੇਖੋ, ਇਸ ਕੰਟਰੀ ਦੀ ਜਿਹੜੀ ਕਨਸਟੀਟਿਊਸ਼ਨ ਦੇ ਮੁਤਾਬਕ ਕਾਫੀ ਚੈਕਸ ਐਂਡ ਬੈਲੈਂਸਸ ਹੈਗੇ ਨੇ, ਲੋਕਲ ਸਟੇਟ ਗਵਰਨਮੈਂਟ ਕੋਲ ਵੀ ਕਾਫੀ ਪਾਵਰਸ ਹੈਗੀਆਂ ਨੇ, ਪਰ ਜਿਹੜੀ ਇਹ ਹੁਣ ਐਸ ਪੈਂਡੈਮਿਕ ਦੀ ਗੱਲ ਹੈਗੀ ਆ, ਇਹ ਮੇਰੇ ਖਿਆਲ ਕਿਸੇ ਵੀ ਦੇ ਵੀ ਬਸ ਦੀ ਗੱਲ ਨਹੀਂ ਸੀ। ਇਟਸ ਗਲੋਬਲ ਲੈਵਲ, ਇਟਸ ਨਾਟ ਇਨ ਆਵਰ ਕੰਟਰੀ। ਸੋ including myself, some people they didn't realize that it will go that deep and expand that much, and it will be that dangerous. So it also depends upon the person who is the president. So our current president, he did not see it as a threat. So and he acted accordingly. So he did not order to close, and also more could have been done, but I think this is a one-time situation. I hope this is one-time situation. It's a global level. Federal government president, he does sends a very strong message how he believes in the things. So that's why I think Trump, in my opinion, he did not do a good job handling this pandemic. ਸਰਬਜੀਤ ਜੀ, ਤੁਸੀਂ ਇੰਨੇ ਸਾਲਾਂ ਤੋਂ ਇੰਨੇ ਕਲੋਜ਼ਲੀ ਸਕੂਲ ਬੋਰਡਸ ਦੇ ਨਾਲ ਐਸੋਸੀਏਟਡ ਹੋ, ਜਿਹੜਾ ਇੱਕ ਬੜਾ ਵੱਡਾ ਕੁਐਸਚਨ ਸਾਰੀ ਕੰਟਰੀ ਦੇ ਸਾਹਮਣੇ, ਪੋਲੀਟੀਕਲ ਕਲਾਸ ਦੇ ਸਾਹਮਣੇ ਵੀ ਐਂਡ ਇੰਡੀਵਿਜੂਅਲ ਫੈਮਲੀਜ਼ ਦੇ ਸਾਹਮਣੇ ਵੀ, ਉਹ ਹੈ ਕਿ ਕਿਆ ਸਕੂਲਸ ਰੀਓਪਨ ਹੋਣੇ ਚਾਹੀਦੇ। ਤੁਹਾਡਾ ਕੀ ਓਪੀਨੀਅਨ ਹੈ ਇਸ ਬਾਰੇ?
ਸੋ ਇਹ ਵੀ ਸੇਮ ਥਿੰਗ ਆ ਹਰ ਕਿਉਂਕਿ ਹੁਣ ਜਿਹੜਾ ਪੈਂਡੈਮਿਕ ਆ ਉਹ ਸਾਰੀਆਂ ਕਾਉਂਟੀਆਂ ਦੇ ਸਿਟੀਆਂ ਦੇ ਵਿੱਚ ਸਾਡੇ ਕੋਲ ਨੰਬਰ ਹੈਗੇ ਆ ਜੀ ਸਾਡੇ ਕੋਲ ਉਹਨਾਂ ਦੇ ਕਲਰ ਕੋਡ ਹੈਗੇ ਆ ਵੀ ਪਰਪਲ ਆ ਜਾਂ ਰੈੱਡ ਵਾ ਜਾਂ ਯੈਲੋ ਕਿੱਥੇ ਕਿਹੜੇ ਕਿਹੜੇ ਲੈਵਲ ਤੇ ਨੇ ਜੀ ਸੋ ਇਟ ਡਿਪੈਂਡਸ ਅਪਨ ਦਾ ਲੋਕਲ ਅਫੀਸ਼ੀਅਲਸ ਬਟ ਇਨ ਕੈਲੀਫੋਰਨੀਆ ਸਾਡਾ ਗਵਰਨਰ ਨੇ ਕਾਫੀ ਸਾਨੂੰ ਲੋਕਲ ਲੈਵਲ ਤੇ ਡਿਸੀਜਨ ਕਰ ਲਈ ਖੁੱਲ੍ਹ ਦਿੱਤੀ ਹੈਗੀ ਆ ਸੋ ਅਸੀਂ ਸਾਡੇ ਸਕੂਲ ਡਿਸਟ੍ਰਿਕਟ ਦੇ ਵਿੱਚ ਅਸੀਂ ਸਾਡੀ ਅਲਾਮੀਡਾ ਕਾਉਂਟੀ ਆ ਤੇ ਅਸੀਂ ਉਹਦਾ ਜਿਹੜੀ ਹੈਲਥ ਪਬਲਿਕ ਹੈਲਥ ਡਿਪਾਰਟਮੈਂਟ ਆ ਉਹਦੇ ਨਾਲ ਕੋਆਰਡੀਨੇਟ ਕਰਦੇ ਆ ਹਮੇਸ਼ਾ ਹੀ ਤੇ ਉਸ ਹਿਸਾਬ ਨਾਲ ਚੱਲਦੇ ਆ ਦੂਜੀ ਗੱਲ ਹੈਗੀ ਆ ਵੀ ਸਾਡੀ ਜਿਹੜੀਆਂ ਯੂਨੀਅਨਸ ਹੈਗੀਆਂ ਨੇ ਟੀਚਰ ਯੂਨੀਅਨ ਹੈਗੀਆਂ ਨੇ ਕੈਲੀਫੋਰਨੀਆ ਟੀਚਰ ਐਸੋਸੀਏਸ਼ਨ ਆ CTA they are not buying into going in person having schools open where kids can attend it's a too high of a risk and I believe I agree with that so last week in our school districts there were 3 cases positive coronavirus ਹੋ ਗਿਆ ਸਾਡੇ ਸਕੂਲ ਡਿਸਟ੍ਰਿਕਟ ਨੂੰ ਮੈਂ ਹੁਣ ਪਬਲਿਕਲੀ ਇਹ ਗੱਲਾਂ ਕਹਿੰਦੇ ਨਹੀਂ ਕਿ ਲੋਕੀ ਫਿਰ ਡਰ ਜਾਂਦੇ ਆ ਜੀ ਪਰ ਦੈਨ staff is doing work from home and 2 of the elementary schools they have to do the deep cleaning so risk is very high I think with the technology available and I think community also parents they also understand we need to step up and help our kids to learn better and instead of I think we are not ready yet जी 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 विपिन इस कोविड की सिचुएशन तुसी अपनी यूनियन सिटी की जिहड़ी लोकल गवर्नमेंट है उसके रिस्पॉन्स नूं किवें वेखदे हो यू नो स्मॉल बिजनेस की सपोर्ट स्कूल्स की सपोर्ट तुसी किवें वेखदे हो एज अ सिटीजन Well, I think it's very important, especially since each city, each mayor and city council has their own jurisdiction where they can set the rules. What I've seen is a lot of small business, especially in a city like Union City, are suffering with a lot of the rules that we have. So I think it's going to be important for the next mayor and city council members to find a balance on how do you keep these small businesses that rely on walk-in traffic and kind of face-to-face interactions from running, because that's a lot of what we have, as well as how do you prepare the city for the future where we have additional businesses that we're bringing in, and how do they account for what's going to be the new standard in the world. Sarabjit ji, a ongoing situation है ਅਸੀਂ there's lot of uncertainty there are no definite answers ਕਿ ਬੰਦ ਕੀਤਾ ਜਾਏ ਜਾਂ ਖੋਲ੍ਹਿਆ ਜਾਏ ਜਾਂ ਕਿਵੇਂ ਕੀਤਾ ਜਾਏ ਅਸੀਂ ਸਾਰੇ ਇਸ ਚੀਜ਼ ਨਾਲ ਸਟਰਗਲ ਕਰ ਰਹੇ ਹਾਂ ਬਟ ਸਾਨੂੰ ਬੜਾ ਅੱਛਾ ਲੱਗਦਾ ਜਦ ਪਤਾ ਚੱਲਦਾ ਕਿ ਤੁਹਾਡੇ ਜੇ ਬੰਦੇ ਜਿਨ੍ਹਾਂ ਨਾਲ ਅਸੀਂ ਰਿਲੇਟ ਕਰ ਸਕਦੇ ਹਾਂ ਉਹ ਇਨ ਪੋਜੀਸ਼ਨਸ ਤੇ ਬੈਠੇ ਨੇ ਜਿਨ੍ਹਾਂ ਨਾਲ ਸਾਡੇ ਕਮਿਊਨਿਟੀ ਮੈਂਬਰਸ ਆਪਣੀ ਪ੍ਰੋਬਲਮਸ ਸ਼ੇਅਰ ਕਰ ਸਕਦੇ ਹਨ ਔਰ ਇਹ ਉਹਨਾਂ ਵਿੱਚ ਫੀਲਿੰਗ ਹੈ ਕਿ ਪਾਵਰ ਵਾਲੀ ਪੋਜੀਸ਼ਨਸ ਤੇ ਐਸੇ ਬੰਦੇ ਬੈਠੇ ਨੇ ਜੋ ਸਾਡੀ ਸਿਚੁਏਸ਼ਨ ਨੂੰ ਸਮਝਦੇ ਨੇ ਵਿਪਿਨ ਜੀ ਤੁਸੀਂ ਸਰਬਜੀਤ ਜੀ ਨੂੰ ਕੀ ਕਹਿਣਾ ਚਾਹੋਗੇ ਕੀ ਮੈਸੇਜ ਦੇਣਾ ਚਾਹਾਂਗੇ ਉਹ ਸਾਡੀ ਪੰਜਾਬੀ ਕਮਿਊਨਿਟੀ ਨੂੰ ਸਿੱਖ ਕਮਿਊਨਿਟੀ ਨੂੰ ਇਸ ਅਨਸਰਟਨਟੀ ਦੇ ਟਾਈਮ ਵਿੱਚ Got it. Well, I think one thing is important is as a mayor, you're not just representing our community, you're representing all 72,000 people. That will be your constituents. And I think one thing I want to kind of ask you as well is at least in our city, in our area, the average turnout for the Punjabi community is less than 32% from the previous few elections. And as you know, we're in the current political climate. It's very important to be involved. What is your message to us, not only here locally, but to everyone watching this, to be involved in the upcoming election? Thank you, Vipin, for asking that very important question, actually. First of all, I am a registered Democrat, and I believe in the democratic values. But I know there are many, many community members, they believe in our current President Trump, and we have one family member too. So regardless who do you believe in, please vote. That's your voice. And if you don't vote, then you cannot complain. And this is our country. Our community have taken roots here. And our youth is looking forward to serve in these positions. And if we are not active, if we are not providing that platform to our youth, then we will not be making the progress. So my campaign is, from the very beginning, to inspire our youth, and I have supported many young candidates. Sarabjit ji, you have inspired us all. ਤੁਹਾਡਾ ਇਹ ਬਹੁਤ ਇੰਪੋਰਟੈਂਟ ਮੈਸੇਜ ਬੜਾ ਟਾਈਮਲੀ ਮੈਸੇਜ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਹੋਰ ਇਸ ਇਸ਼ੂ ਉੱਪਰ ਗੱਲ ਕਰੀਏ ਅੱਜ ਸਾਡੇ ਨਾਲ ਗੱਲ ਕਰਨ ਦਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਅਸੀਂ ਤੁਹਾਡੀ ਕੈਂਪੇਨ ਵਾਸਤੇ
ਬੈਸਟ ਆਫ ਲੱਕ ਵਿਸ਼ ਕਰਦੇ ਹਾਂ। ਥੈਂਕ ਯੂ ਵੈਰੀ ਮਚ ਫॉर ਟੇਕਿੰਗ ਆਊਟ ਦ ਟਾਈਮ ਕਮਿੰਗ ਹੇਅਰ। ਵਿਪਿਨ, ਥੈਂਕ ਯੂ ਵੈਰੀ ਮਚ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਦੁਬਾਰਾ ਸਟੂਡੀਓ ਵਿੱਚ ਆਓ ਔਰ ਸਾਡੇ ਵਿਊਅਰਸ ਨੂੰ ਐਜੂਕੇਟ ਕਰੋ। ਥੈਂਕ ਯੂ ਵੈਰੀ ਮਚ। ਥੈਂਕ ਯੂ ਫॉर ਇਨਵਾਈਟਿੰਗ ਅਸ। ਥੈਂਕ ਯੂ ਹਰਜੋਤ ਸਿੰਘ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। Thank you. ਥੈਂਕ ਯੂ ਵਿਪਨ, ਸਤਿ ਸ਼੍ਰੀ ਅਕਾਲ।